ਭੈਰੋ ਮਹਿਲਾ ਪੰਜਵਾਂ ਕੋਟ ਬਿਸ਼ਨ ਕੀਨੇ ਅਵਤਾਰ ਕੋਟ ਬ੍ਰਹਿਮੰਡ ਜਾ ਕੇ ਧਰਮਸ਼ਾਲ ਕੋਟ ਮਹੇਸ਼ ਉਪਾਏ ਸਮਾਏ ਕੋਟ ਬ੍ਰਹਮੇ ਜਗ ਸਾਜਨ ਲਾਏ ਐਸੋ ਧਨੀ ਗੋਵਿੰਦ ਹਮਾਰਾ ਵਰਨ ਨ ਸਾਕੋਂ ਗੁਣ ਵਿਸਥਾਰਾ ਰਹਾਉ ਕੋਟ ਮਾਇਆ ਜਾ ਕੈ ਸੇਵਕਾਏ ਕੋਟ ਜੀ ਜਾ ਕੀ ਸਹਿ ਜਾਏ ਕੋਟ ਉਪਾਰਜਨਾ ਤੇਰੇ ਅੰਗ ਕੋਟ ਭਗਤ ਬਸਤ ਹਰ ਸੰਗ ਕੋਟ ਛਤਰਪਤ ਕਰਤ ਨਮਸਕਾਰ ਕੋਟ ਇੰਦਰ ਠਾਢੇ ਹੈ ਦੁਆਰ ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੇ ਕੋਟ ਨਾਮ ਜਾ ਕੀ ਕੀਮਤ ਨਾਹੇ ਕੋਟ ਪੂਰੀਅਤ ਹੈ ਜਾ ਕੈ ਨਾਦ ਕੋਟ ਅਖਾਰੇ ਚਲਿਤ ਬਿਸਮਾਦ ਕੋਟ ਸ਼ਕਤ ਸ਼ਿਵ ਆਗੇ ਆਕਾਰ ਕੋਟ ਜੀ ਦੇਵੈ ਆਧਾਰ ਕੋਟ ਤੀਰਥ ਜਾ ਕੇ ਚਰਨ ਮਝਾਰ ਕੋਟ ਪਵਿੱਤਰ ਜਪਤ ਨਾਮ ਚਾਰ ਕੋਟ ਪੂਜਾਰੀ ਕਰਤੇ ਪੂਜਾ ਕੋਟ ਵਿਸਥਾਰਨ ਅਵਰ ਨਾ ਦੂਜਾ ਕੋਟ ਮਹਿਮਾ ਜਾ ਕੀ ਨਿਰਮਲ ਹੰਸ ਕੋਟ ਉਸਤਤ ਜਾ ਕੀ ਕਰਤ ਬ੍ਰਹਮੰਸ ਕੋਟ ਪਰਲਉ ਓਪਤ ਨਿਮਖ ਮਾਂਘੇ ਕੋਟ ਗੁਣਾ ਤੇਰੇ ਗਣੇ ਨਾ ਜਾਂਘੇ ਕੋਟ ਗਿਆਨੀ ਕਥੇ ਗਿਆਨ ਕੋਟ ਧਿਆਨੀ ਧਰਤ ਧਿਆਨ ਕੋਟ ਤਪੀਸ਼ਰ ਤਪ ਹੀ ਕਰਤੇ ਕੋਟ ਮੁਨੀਸ਼ਰ ਮੁਨਮਹਿ ਰਹਿਤੇ ਅਵਿਗਤ ਨਾਥ ਅਗੋਚਰ ਸੁਆਮੀ ਪੂਰ ਰਹਿਆ ਘਟ ਅੰਤਰ ਜਾਮੀ ਜਤ ਕਤ ਦੇਖੋ ਤੇਰਾ ਵਾਸਾ ਨਾਨਕ ਕਹੋ ਗੁਰ ਕੀਓ ਪ੍ਰਗਾਸਾ ਭੈਰੋ ਮਹਿਲਾ ਪੰਜਵਾਂ ਸਤਿਗੁਰ ਮੋਕੋ ਕੀਨੋ ਦਾਨ ਅਮੋਲ ਰਤਨ ਹਰ ਦੀਨੋ ਨਾਮ ਸਹਿਜ ਬਿਨੋਦ ਚੋਜ ਆਨੰਤਾ ਨਾਨਕ ਕਹੋ ਪ੍ਰਭ ਮਿਲਿਓ ਅਚਿੰਤਾ ਕਹੋ ਨਾਨਕ ਕੀਰਤ ਹਰ ਸਾਚੀ ਬਹੁਰ ਬਹੁਰ ਤਿਸ ਸੰਗ ਮਨ ਰਾਚੀ ਰਹਾਉ ਅਚਿੰਤ ਹਮਾਰੈ ਭੋਜਨ ਭਾਉ ਅਚਿੰਤ ਹਮਾਰੈ ਲੀਚੈ ਨਾਉ ਅਚਿੰਤ ਹਮਾਰੈ ਸ਼ਬਦ ਉਧਾਰ ਅਚਿੰਤ ਹਮਾਰੈ ਭਰੇ ਭੰਡਾਰ ਅਚਿੰਤ ਹਮਾਰੈ ਕਾਰਜ ਪੂਰੇ ਅਚਿੰਤ ਹਮਾਰੈ ਲੱਥੇ ਵਿਸੂਰੇ ਅਚਿੰਤ ਹਮਾਰੈ ਬੈਰੀ ਮੀਤਾ ਅਚਿੰਤੋ ਹੀ ਇਹ ਮਨ ਵਸ ਕੀਤਾ ਅਚਿੰਤ ਪ੍ਰਭੂ ਹਮ ਕੀਆ ਦਿਲਾਸਾ ਅਚਿੰਤ ਹਮਾਰੀ ਪੂਰਨ ਆਸਾ ਅਚਿੰਤ ਹਮਾ ਕੋ ਸਗਲ ਸਿਧਾਂਤ ਅਚਿੰਤ ਹਮ ਕੋ ਗੁਰ ਦੀਨੋ ਮੰਤ ਅਚਿੰਤ ਹਮਾਰੇ ਬਿਨ ਸੇ ਬੈਰ ਅਚਿੰਤ ਹਮਾਰੇ ਮਿਟੇ ਅੰਧੇਰ ਅਚਿੰਤੋ ਹੀ ਮਨ ਕੀਰਤਨ ਮੀਠਾ ਅਚਿੰਤੋ ਹੀ ਪ੍ਰਭ ਘਟ ਘਟ ਡੀਠਾ ਅਚਿੰਤ ਮਿਟਿਓ ਹੈ ਸਗਲੋ ਭਰਮ ਅਚਿੰਤ ਵਸਿਓ ਮਨ ਸੁਖ ਬਿਸਰਾਮਾ ਅਚਿੰਤ ਹਮਾਰੈ ਅਨਹਤ ਵਾਜੈ ਅਚਿੰਤ ਹਮਾਰੈ ਗੋਬਿੰਦ ਗਾਜੈ ਅਚਿੰਤ ਹਮਾਰੈ ਮਨ ਪਤੀਆਨ ਨੇਚਲ ਧਨੀ ਅਚਿੰਤ ਪਛਾਨਾ ਅਚਿੰਤੋ ਉਪਜਿਓ ਸਗਲ ਬਿਬੇਕਾ ਅਚਿੰਤ ਚਰੀ ਹੱਥ ਹਰ ਹਰ ਟੇਕਾ ਅਚਿੰਤ ਪ੍ਰਭੂ ਤੁਰ ਲਿਖਿਆ ਲੇਖ ਅਚਿੰਤ ਮਿਲਿਓ ਪ੍ਰਭ ਠਾਕੁਰ ਏਕ ਚਿੰਤ ਅਚਿੰਤਾ ਸਗਲੀ ਗਈ ਪ੍ਰਭ ਨਾਨਕ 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 ਮਈ ਭੈਰੋ ਬਾਣੀ ਭਗਤਾਂ ਕੀ ਕਬੀਰ ਜੀਓ ਘਰ ਪਹਿਲਾ ਇੱਕ ਓਅੰਕਾਰ ਸਤ ਗੁਰ ਪ੍ਰਸਾਦ ਇਹ ਧਨ ਮੇਰੇ ਹਰ ਕੋ ਨਾਉ ਗਾਂਠ ਨਾ ਬਾਂਧੋ ਵੇਚ ਨਾ ਖਾਉ
ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤ ਕਰੋ ਜਨ ਸ਼ਰਨ ਤੁਮਹਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮੈਂ ਛੋੜ ਜਾਨੋ ਨਹੀਂ ਦੂਜੀ। ਨਾਉ ਮੇਰੇ ਬੰਦਿਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਏ ਸਖਾਈ। ਮਾਇਆ ਮੈਂ ਜਿਸ ਰੱਖੈ ਉਦਾਸ, ਕਹਿ ਕਬੀਰ ਹਉ ਤਾਕੋ ਦਾਸ। ਨਾਂਗੇ ਆਮਨ ਨਾਂਗੇ ਜਾਨਾ, ਕੋਈ ਨਾ ਰਹੈ ਰਾਜਾ ਰਾਨਾ। ਰਾਮ ਰਾਜਾ ਨੌ ਨਿਦ ਮੇਰੈ, ਸੰਪੈ ਹੇਤ ਕਲਤ ਧਨ ਤੇਰੈ। ਰਹਾਉ ਆਵਤ ਸੰਗ ਨ ਜਾਤ ਸੰਗਾਤੀ, ਕਹਾ ਭਇਓ ਦਰ ਬਾਂਧੇ ਖਾਥੀ। ਲੰਕਾ ਗੱਢ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕਿਛੁ ਗੁਣ ਵਿਚਾਰ, ਚੱਲੇ ਜੁਵਾਰੀ ਦੋਇ ਹੱਥ ਝਾਰ। ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਇਹ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਰਹਾਉ ਮੈਲੇ ਬ੍ਰਹਿਮੰਡਾਏ ਕੈ ਈਸ਼, ਮੈਲੇ ਨਿਸਬਾਸੁਰ ਦਿਨ ਤੀਸ। ਮੈਲਾ ਮੋਤੀ ਮੈਲਾ ਹੀਰ, ਮੈਲਾ ਪੌਣ ਪਾਵਕ ਅਰਨੀਰ। ਮੈਲੇ ਸ਼ਿਵ ਸ਼ੰਕਰਾ ਮਹੇਸ਼, ਮੈਲੇ ਸਿੱਧ ਸਾਦਿਕ ਅਰਭੇਖ। ਮੈਲੇ ਜੋਗੀ ਜੰਗਮ ਜਟਾਂ ਸਹੇਤ, ਮੈਲੀ ਕਾਇਆ ਹੰਸ ਸਮੇਤ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋਰਾ ਮਹਿਜਾਨ। ਮਨ ਕਰ ਮੱਕਾ ਕਿਬਲਾ ਕਰ ਦੇਹੀ, ਬੋਲਣਹਾਰ ਪਰਮ ਗੁਰ ਇਹੀ। ਕਹੋਰੇ ਮੁੱਲਾਂ ਬਾਂਗ ਨਿਵਾਜ, ਏਕ ਮਸੀਤ ਦਸੈਂ ਦਰਵਾਜ। ਰਹਾਉ ਮਿਸ ਮਿਲ ਤਾਮਸ ਭਰਮ ਕਦੂਰੀ, ਭਾਖਲੇ ਪੰਚੈ ਹੋਏ ਸਬੂਰੀ। ਹਿੰਦੂ ਤੁਰਕ ਕਾ ਸਾਹਿਬ ਏਕ, ਕਹਾਂ ਕਰੈ ਮੁੱਲਾਂ ਕਹਾਂ ਕਰੈ ਸ਼ੇਖ। ਕਹਿ ਕਬੀਰ ਹਉ ਪਿਆ ਦੀਵਾਨਾ, ਮੁਸ ਮੁਸ ਮਨੁਆ ਸਹਿਜ ਸਮਾਨਾ। ਗੰਗਾ ਕੈ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਬਰੀ। ਬਿਗਰਿਓ ਕਬੀਰਾ ਰਾਮ ਦੁਖਾਈ, ਸਾਚ ਭਇਓ ਅਨਕਤ ਹੈ ਨਾ ਜਾਈ। ਰਹਾਉ ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਨਾ। ਜੋ ਹਉ ਬੌਰਾ ਤੋ ਰਾਮ ਤੋਰਾ, ਲੋਗ ਮਰਮ ਕਹਾਂ ਜਾਨੈ ਮੋਰਾ। ਰਹਾਉ ਤੋਰਾਉ ਨਾ ਪਾਤੀ ਪੂਜੋ ਨਾ ਦੇਵਾ, ਰਾਮ ਭਗਤ ਬਿਨ ਨਿਫਲ ਸੇਵਾ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਾਹ ਸੁਖ ਪਾਵੋ। ਲੋਗ ਕਹੈ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪਹਿਚਾਨਾ। ਉਲਟ ਜਾਤ ਕੁਲ ਦੋ ਬਿਸਾਰੀ, ਸੁਨ ਸਹਿਜ ਮੈਂ ਬੁਣਤ ਹਮਾਰੀ। ਹਮਰਾ ਝਗੜਾ ਰਹਾ ਨ ਕੋਉ, ਪੰਡਿਤ ਮੁੱਲਾਂ ਛਾਡੇ ਦੋ। ਰਹਾਉ ਬੁਨ ਬੁਨ ਆਪ ਆਪ ਪਹਿਰਾਵੋ, ਜਹਾਂ ਨਹੀਂ ਆਪ ਤਹਾਂ ਹੋਏ ਗਾਵੋ। ਪੰਡਿਤ ਮੁੱਲਾਂ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨਾ ਲੀਆ। ਹਿਰਦੈ ਇਖਲਾਸ ਨਿਰਖਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਹ ਚਿੱਤ ਨਾ ਧਰੇ। ਰਹਾਉ ਜੋ ਨਿਰਧਨ ਸਰਧਨ ਕਹਿ ਜਾਏ, ਆਗੇ ਬੈਠਾ ਪੀਠ ਫਿਰਾਏ।
जाओ सरधन निर्धन कह जाए, दिया आदर लिया बुलाए। निर्धन सरधन दोनों पाई, प्रभ की कला न मेटी जाई। कह कबीर निर्धन है सोई, जा कह हृदय नाम न होई। गुरसेवा ते भगत कमाई, तब एह मानस देही पाई। इस देही को सिमरें देव, सो देही भज हर की सेव। भजो गोबिंद भूल मत जाहु, मानस जन्म का एही लाह। रहाओ जब लग जरा रोग नहीं आया, जब लग काल ग्रसी नहीं काया। जब लग बिकल पई नहीं बानी, भज ले हेरे मन सारिंग पानी। अब ना भजस भजस कब पाई, आवे अंत ना भजया जाई। जो किश करें सोई अबसार, फिर पछताओ ना पावो पार। सो सेवक जो लाया सेव, तिन्ही पाए निरंजन देव। गुर मिल ताके खुले कपाट, बहुर न आवै जोनी बाट। एही तेरा अवसर एह तेरी बार, घट भीतर तू देख विचार। कहत कबीर जीत कै हार, बहुबिद कहो पुकार पुकार। शिव की पुरी बसै बुद्ध सार, तहां तुम मिलकै करो विचार। ईतूत की सोझी परै, कौन कर्म मेरा कर कर मरै। निज पद ऊपर लागो ध्यान, राजा राम नाम मुरा ब्रह्म ज्ञान। रहाओ मूल द्वारे बंधिया बंध, रब ऊपर गह राखिया चंद। पच्छम द्वारे सूरज तपै, मेर डंड सिर ऊपर बसै। पश्चिम द्वारे की सिल ओढ़, ते सिल ऊपर खिड़की और। खिड़की ऊपर दसवां द्वार, कह कबीर ताका अंत न पार। सो मुल्ला जो मन स्यों लरै, गुर उपदेश काल स्यों जुरै। काल पुरख का मर्दै मान, तिस मुल्ला को सदा सलाम। है हजूर कत दूर बतावो, दुंदर बांधो सुंदर पावो। रहाओ काजी सो जो काया बिचारै, काया की अगन ब्रह्म पर जारै। सुपने बिंद न देई चरना, तिस काजी को जरा न मरना। सो सुरतान जो दुसरताने, बाहर जाता भीतर आने। गगन मंडल में लश्कर करै, सो सुरतान छत्र सिर धरै। जोगी गोरख गोरख करै, हिंदू राम नाम उचरै। मुसलमान का एक खुदाए, कबीर का स्वामी रहा समाए। महला पंजवा, जो पाथर को कहते देव, ताकि बिरथा होवे सेव। जो पाथर की पाई पाए, तिसकी काल अजाई जाए। ठाकुर खमरा सद बोलनता, सर्ब जियां को प्रभ दान देता। रहाओ अंतर देव न जाने अंध, भ्रमका मोया पावे फंध। ना पाथर बोले ना किछ दे, फोकट कर्म निफल है सेव। जे मृतक को चंदन चढ़ावे, उसते कहो कवन फल पावे। जे मृतक को बिस्टा मांग रुलाई, ता मृतक का क्या घट जाई। कहत कबीर हों कहो पुकार, समझ देख साकत गावार। दूजे पाए बहुत कर गाले, राम भगत हैं सदा सुखाले। जल में है मीन माया के बेधे, दीपक पतंग माया के छेदे। काम माया कुंचर को व्यापै,
ਭੁਯੰਗਮ ਭ੍ਰਿੰਗ ਮਾਇਆ ਮੈਂ ਖਾਪੇ। ਮਾਇਆ ਐਸੀ ਮੋਹਨੀ ਭਾਈ, ਜੇਤੇ ਜੀ ਤੇਤੇ ਡਹਿਕਾਈ ਰਹਾਉ। ਪੰਖੀ ਮ੍ਰਿਗ ਮਾਇਆ ਮੈਂ ਰਾਤੇ, ਸ਼ਾਕਰ ਮਾਖੀ ਅਧਿਕ ਸੰਤਾਪੇ। ਤੁਰੇ ਉਸ਼ਟ ਮਾਇਆ ਮੈਂ ਪਹਿਲਾ, ਸਿੱਧ ਚੌਰਾਸੀ ਮਾਇਆ ਮੈਂ ਖੇਲਾ। ਛੇ ਜਤੀ ਮਾਇਆ ਕੇ ਬੰਦਾ, ਨਵੇਂ ਨਾਥ ਸੂਰਜ ਅਰਚੰਦਾ। ਤਪੇ ਰੱਖੀ ਸ਼ਰ ਮਾਇਆ ਮੈਂ ਸੂਤਾ, ਮਾਇਆ ਮੈਂ ਕਾਲ ਅਰ ਪੰਚ ਦੂਤਾ। ਸੁਵਾਨ ਸਿਆਲ ਮਾਇਆ ਮੈਂ ਰਾਤਾ, ਬੰਤਰ ਚੀਤੇ ਅਰ ਸਿੰਘਾਤਾ। ਮਾਂਜਾਰ ਗਾਡਰ ਅਰ ਲੂੰਬਰਾ, ਬਿਰਖ ਮੂਲ ਮਾਇਆ ਮੈਂ ਪਰਾ। ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਤਰਤੇਵ। ਕਹਿ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਐਸਾ ਗਿਆਨ ਵਿਚਾਰ ਮਨਾ, ਹਰ ਕੀ ਨਾ ਸਿਮਰੋ ਦੁੱਖ ਭੰਜਨਾ ਰਹਾਉ। ਜਬ ਲਗ ਸਿੰਘ ਰਹੇ ਬਨ ਮਾਂਹੇ, ਤਬ ਲਗ ਬਨ ਫੂਲੈ ਹੀ ਨਾਂਹੇ। ਜਬ ਹੀ ਸਿਆਰ ਸਿੰਘ ਕੌ ਖਾਏ, ਫੂਲ ਰਹੀ ਸਗਲੀ ਬਨਰਾਏ। ਜੀਤੋ ਬੂਡੈ ਹਾਰੋ ਤਿਰੈ, ਗੁਰਪ੍ਰਸਾਦੀ ਪਾਰ ਉਤਰੈ। ਦਾਸ ਕਬੀਰ ਕਹੇ ਸਮਝਾਏ, ਕੇਵਲ ਰਾਮ ਰਹੋ ਲਿਵਲਾਏ। ਸੱਤਰ ਜੈ ਸਲਾਰ ਹੈ ਜਾਕੇ, ਸਵਾ ਲੱਖ ਪੇਕਾਂਬਰ ਤਾਕੇ। ਸ਼ੇਖ ਜੋ ਕਹੀਏ ਕੋਟ ਅਠਾਸੀ, ਛੱਪਨ ਕੋਟ ਜਾਕੇ ਖੇਲ ਖਾਸੀ। ਮੋ ਗਰੀਬ ਕੀ ਕੋ ਗੁਜਰਾਵੈ, ਮਜਲਸ ਦੂਰ ਮਹਿਲ ਕੋ ਪਾਵੈ। ਰਹਾਉ ਤੇਤੀਸ ਕਰੋੜੀ ਹੈ ਖੇਲ ਖਾਨਾ, ਚੌਰਾਸੀ ਲੱਖ ਫਿਰੇ ਦੀਵਾਨਾ। ਬਾਬਾ ਆਦਮ ਕਉ ਕਿਛ ਨਦਰ ਦਿਖਾਈ, ਉਨ ਪੀ ਭਿਸ਼ਤ ਕਨੇਰੀ ਪਾਈ। ਦਿਲ ਖਲ ਹਲ ਜਾ ਕੈ ਜਰਦ ਰੂਬਾਨੀ, ਛੋੜ ਕਤੇਬ ਕਰੈ ਸ਼ੈਤਾਨੀ। ਦੁਨੀਆ ਦੋਸ਼ ਰੋਸ ਹੈ ਲੋਈ, ਆਪਣਾ ਕੀਆ ਪਾਵੈ ਸੋਈ। ਤੁਮ ਦਾਤੇ ਹਮ ਸਦਾ ਭਿਖਾਰੀ, ਦਿਉਂ ਜਵਾਬ ਹੋਏ ਬਜ਼ਗਾਰੀ। ਦਾਸ ਕਬੀਰ ਤੇਰੀ ਪਨਾ ਸਮਾਨਾ, ਭਿਸ਼ਤ ਨਜ਼ੀਕ ਰਾਖ ਰਹਿਮਾਨਾ। ਸਭ ਕੋਈ ਚਲਨ ਕਹਿਤ ਹੈ ਊਹਾਂ, ਨਾ ਜਾਨੋ ਬੈਕੁੰਠ ਹੈ ਕਹਾਂ। ਰਹਾਉ ਆਪ ਆਪ ਕਾ ਮਰਮ ਨਾ ਜਾਨਾ, ਬਾਤ ਨਹੀਂ ਬੈਕੁੰਠ ਬਖਾਨਾ। ਜਬ ਲੱਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਨੋ ਬੈਕੁੰਠ ਦੁਆਰਾ। ਕਹਿ ਕਮੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਹੈ ਆਹੇ। ਕਿਉਂ ਲੀਜੈ ਗੱਢ ਬੰਕਾ ਭਾਈ, ਦੋਵਰ ਕੋਟ ਅਰ ਤੇਵਰ ਖਾਈ। ਰਹਾਉ ਪਾਂਚ ਪਚੀਸ ਮੋਹ ਮਦ ਮਤਸਰ, ਆਡੀ ਪ੍ਰਬਲ ਮਾਇਆ। ਜਨ ਗਰੀਬ ਕੋ ਜੋਰ ਨਾ ਪਹੁੰਚੈ, ਕਹਾ ਕਰੋਂ ਰਘੁਰਾਇਆ। ਕਾਮ ਕਿਵਾਰੀ ਦੁੱਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜ਼ਾ। ਕ੍ਰੋਧ ਪ੍ਰਧਾਨ ਮਹਾ ਬੱਡ ਦੁੰਦਰ, ਤਹ ਮਨਮਾ ਵਾਸੀ ਰਾਜਾ। ਸਵਾਦ ਸੰਨਾਹਾ ਟੋਪ ਮਮਤਾ ਕੋ, ਕੁਬੁੱਧ ਕਮਾਨ ਚੜ੍ਹਾਈ। ਤਿਸ਼ਨਾ ਤੀਰ ਰਹੇ ਘੱਟ ਭੀਤਰ, ਇਉਂ ਗੱਢ ਲੀਓ ਨਾ ਜਾਈ। ਪ੍ਰੇਮ ਪਲੇਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ ਸਿਝਾਇਆ। ਸੱਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੁਇ ਦਰਵਾਜ਼ਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ,
पकड़ो गढ़ को राजा। भगवत पीर शक्त सिमरन की कटी काल पै फांसी, दास कमीर चढ़ो गढ़ ऊपर राज लियो अविनाशी। गंग गुसायन गहर गंभीर जंजीर बांध कर खरे कबीर, मन न डिगे तन काहे को डराए, चरण कमल चित रहो समाए रहाओ। गंगा की लहर मेरी टूटी जंजीर, मृगशाला पर बैठे कबीर। कह कंबीर को संग न साथ, जल थल राखन है रघुनाथ। पैरो कबीर जियो अष्टपदी, कर दूजा एक ओंकार सत गुर प्रसाद। अगम दुर्गम गढ़ रचियो बास, जामह जोत करे प्रगास। बिजली चमकै हुए आनंद, जेह पौढ़े प्रभ बाल गोबिंद। एह जियो राम नाम लिव लागै, जरा मरण छूटै भ्रम भागै रहाओ। अबरन बरन स्यों मन ही प्रीत, हौमै गावन गावै गीत। अनहद शब्द होत चुनकार, जेह पौढ़े प्रभ श्री गोपाल। खंडल मंडल मंडल मंडा, त्रे अस्थान तीन त्रे खंडा। अगम अगोचर रहया अभ अंत, पार न पावे को धरनी धर्मंत। कदली पोहप धूप परगास, रज पंकज में लियो निवास। द्वादश दल अभ अंतरमंत, जहाँ पौढ़े श्री कमलाकंत। अर्ध उर्ध मुख लागो कास, सुन मंडल में कर प्रगास। ऊहा सूरज नाही चंद, आद निरंजन करे आनंद। सो ब्रह्मांड पिंड सो जान, मान सरोवर कर इशनान। सो हंग सो जाको है जाप, जाको लिपत न होए पुन अर पाप। अबरन बरन काम नहीं छाम, अबर न पाइए गुर की शाम। टारी न टरे आवे न जाए, सुन सहज में रहो समाए। मन मध्य जाने जे कोए, जो बोले सो आपे होए। जोत मंत्र मन अस्थिर करे, कह कबीर सो प्राणी तरे। कोट सूर जा कै परगास, कोट महादेव अर कबिलास। दुर्गा कोट जा कै मर्दन करे, ब्रह्मा कोट वेद उचरे। जौ जाचौ तो केवल राम, आन देव स्यो नाही काम रहाओ। कोट चंद्र में करह चराक, सुरते ती सौ जे मह पाक। नव ग्रह कोट ठाडे दरबार, धर्म कोट जाकै प्रतिकार। पवन कोट चौबारे फिरें, बाशक कोट सेज बिस्थरें। समुंद कोट जाके पानी हार, रोमावल कोट अठारह भार। कोट कमेर परें भंडार, कोटिक लक्ष्मी करै शिंगार। कोटिक पाप पुन बोखिरें, इंद्र कोट जाके सेवा करें। छप्पन कोट जाके प्रतिहार, नगरी नगरी खेत अपार। लट छूटी विरतै बिकराल, कोट कला खेलै गोपाल। कोट जग जाके दरबार, गंधर्व कोट करें जयकार। विद्या कोट सबै गुण कहै, तौ पार ब्रह्म का अंत न लखै। बावन कोट जाकै रोमावली, रावण सेना जहते छली। सहस कोट बहुकैत पुराण, दुर्योधन का मथया मान। कंद्रप कोट जाकै लवै न तरें, अंतर अंतर मन साखरें। कह कबीर सुन सारिंग पान,
ਦੇਹ ਅਪੈ ਪਦ ਮੰਗੋ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।